हाँ जी, सत श्री अकाल दोस्तों। तुसी देख रहे हो अपने यूट्यूब चैनल दिलजोत परमार। तो दोस्तों हुण असीं लैके आ गए हाँ साइंस का पेपर। साइंस के पेपर की भी बड़ी डिमांड सी, सो आप लैके आ गए साइंस का पेपर। तो क्लास 10th देख लो, दिसंबर 2022, सब्जेक्ट साइंस। तो टाइम 2 घंटे, ठीक है। 40 नंबर का पेपर होगा अपना, ठीक है। पार्ट ए होगा, इस पार्ट बी होगा, पार्ट सी होगा, पार्ट डी होगा। सो आप ये स्टार्ट करते हैं। तो पहला आप देख लिए किड़े किड़े चैप्टर चो किन्ने किन्ने नंबर का आना वा। सो पहला वो देख लेंगे हाँ। सो थोड़े सामने ये आ गए होने चैप्टर्स केड़े किन्निया चो केड़े किन्ने का नंबर आना वा। सो हूँ मैं दस दिना इन्हों के चैप्टर नंबर्स। इदा ये चैप्टर नंबर है थोड़ी बुक से, तो तुम देख सकते हो। देख लो की कहते बिजली वाले थानू एक आना, की कहते हैं बिजली वाले चैप्टर थानू एक 3 नंबर का आऊगा, एक आऊगा 5 नंबर का, ठीक है। फिर उस तो बाद दो थानू की कहते बिजली धारा के चुंबकी प्रभाव वाले थानू एक 2 नंबर का आऊगा, तो दो थानू 3 नंबर के आएंगे, तो 5 नंबर का एक भी नहीं। सो तेजाब वाले आऊगा थानू 4 छोटे एक एक नंबर के, तो दो आऊगे थानू 2 2 नंबर के, तो बाकी कुछ नहीं आऊगा। तो चौथा देख तत्त तत्त वाले देख लो, दो दो छोटे आएंगे एक एक नंबर के, तो एक आऊगा 2 नंबर का, तो एक आऊगा थानू 5 नंबर का, तो 5 नंबर का आऊगा तत्त ते तत्त विच अंतर वाला, ठीक है। पक्का ही उही आऊगा काबू अते डा तालमेल च थानू दो छोटे आएंगे, तो एक आऊगा थानू 2 नंबर का, तो एक आऊगा थानू 3 नंबर का बस, ठीक है। तो जिस एक एक नंबर के आ रहे तुम वो छोटे वो करो MCQ वगैरह याद करने हैं, ठीक है। तो हूँ आप करते हैं पेपर स्टार्ट। तो जट्टो हूँ तुम देख ही लिया होगा किन्नवें चैप्टर चो किन्ने नंबर का पेपर आना वा। तो दोस्तों तुम उवें ही आप की कहें याद करो जाके की कहें उवें याद कर लियो। जे थानू इस चो नहीं आया, जेडे चैप्टर चो एक एक नंबर के आ रहे हैं, तुम वो MCQ वगैरह याद कर लियो। जे थोड़ी मैडम MCQ वगैरह नहीं पाती साइंस के पेपर, साड़ी मैडम नहीं पाती यार, वो एक एक नंबर शब्दों वाले पा देंदी आ। सो तो एवें पाती है, तो तुम छोटे याद कर लियो MCQ फॉर्म च। सो हूँ देखते हैं एदा आंसरस। तो पहला देख लो, आपा देख लो पहले का आंसर देख लो की कहते हैं। एक घोल इको घोल नाल लिटमस नू नीला कर दिंदा है, इसकी संभव तौर पर PH की है। यदा आंसर देख लो यह आ 10, ठीक है। 10 यदा आंसर आ। हजे मैं यार इन्ना यह यूज़ करना नहीं आता रिकॉर्डर जहाँ, सो मैं तो डब्बा नहीं बनया। सो नैक्सट देख लो, एक घोल अंडे के छिलके के बारीक टुकड़िया टुकड़िया नाल किरिया करके एक गैस पैदा करती है, जो चूने के पानी नू दूधिया कर देती है। घोल का मौजूद HCl, 2 मिनट दोस्तों, HCl हैगा इहदा आंसर। सो हुण देखदे हां नैक्सट। नैक्सट हैगा जी तीसरा, हेठ लिखिया विचों किहड़ी किस्म की दवाई का इलाज करने लई इलाज करने लई वरती जाती है, ठीक है। इहदा आंसर हैगा एंटासाइड, ठीक है। उस तो बाद अगला देखते हैं, खेड़ते हुए रवि की बांह की हड्डी टुट जाती है। रवि ने नोट किया कि डॉक्टर ने हड्डी टुटी हड्डी स्थिर रखने लिए एक खास किस्म के पाउडर की पेस्ट का इस्तेमाल किया है, उस पाउडर की कहते हैं। रवि ने देखा ये साढ़े तो कह तो पूछ रहे हो। चलो हूँ ये मैं आंसर ले दें, प्लास्टर ऑफ पैरिस, ठीक है जी, पैरिस। हूँ देखते हैं नैक्सट, हेठ लिखिया विचों केड़ी विधि आयरन की कढ़ाई नूं जंग लगन तो बचाने लई ठीक है। तो इहदा आंसर देख लो, थर्ड, जिंद दी परत चढ़ाउणा, ठीक है। फिर नैक्सट देख लो, एक तत्त कैल्शियम नूं नाल प्रतिक्रिया करके उच्च पिघलन अंक वाला यौगिक बनाउंदा है, यह यौगिक पानी विच घुलनशील है, संभव तौर पर यह केड़ा तत्त है। इहदा आंसर हैगा जी, 2 मिनट, इहदा आंसर हैगा जी कैल्शियम। सो नैक्सट देखते हैं, हेठ लिखियां विचों केड़ा पौधा हारमोन है, जी च हारमोन है। सो देख सकते हो अपना चलन लग्या पेन, अपना पेन चलूगा साइटोकाइनीन की यह ओ
ਠੀਕ ਆ ਤੇ ਨੈਕਸਟ ਦੇਖਦੇ ਹਾਂ ਹੁਣ ਦੋ ਨਾੜੀ ਸੈੱਲਾਂ ਵਿਚਕਾਰਲੀ ਖਾਲੀ ਥਾਂ ਨੂੰ ਕੀ ਕਹਿੰਦੇ ਹਨ ਠੀਕ ਆ ਇਹਦਾ ਆਨਸਰ ਹੈਗਾ ਜੀ ਸੈਕਿੰਡ ਸਾਈਨੈਪਸ ਠੀਕ ਆ ਅਤੇ ਹੁਣ ਆਪਾਂ ਕਰਨਾ ਪਾਰਟ ਬੀ ਸੋ ਇਹ 'ਚ ਤੁਹਾਨੂੰ ਸਾਰੇ ਅੰਕ ਦੋ ਨੰਬਰਾਂ ਦੇ ਹੋਣਗੇ ਠੀਕ ਆ ਅਤੇ ਦੋ ਨੰਬਰਾਂ ਦੇ ਹੋਣਗੇ ਅਤੇ ਪਾਰਟ ਬੀ ਆ ਆਪਣਾ ਠੀਕ ਆ ਅਤੇ ਕਿੰਨੇ ਕੁਸ਼ਚਨਸ ਦਿੱਤੇ ਆ ਆਪਾਂ ਨੂੰ ਪੰਜ ਕੁਸ਼ਚਨਸ ਦਿੱਤੇ ਆ ਇੱਕ ਵੀ ਨਹੀਂ ਛੱਡਣਾ ਠੀਕ ਆ ਦੋਸਤੋ ਅਤੇ ਉਸ ਤੋਂ ਅਗਲਾ ਦੇਖਦੇ ਹਾਂ ਪਾਰਟ ਸੀ ਦਿੱਤਾ ਹੋਇਆ ਆਪਾਂ ਨੂੰ ਤਿੰਨ ਨੰਬਰਾਂ ਦਾ ਅਤੇ ਇਹ 'ਚ ਸਾਨੂੰ ਚਾਰ ਕੁਸ਼ਚਨ ਦਿੱਤੇ ਆ ਇਹ 'ਚ ਵੀ ਨਹੀਂ ਕੋਈ ਆਪਸ਼ਨ ਹੈਗੀ ਕਿ ਕੋਈ ਕਰਨਾ ਕਿ ਨਹੀਂ ਉਸ ਤੋਂ ਬਾਅਦ ਆ ਜਾਂਦਾ ਜੀ ਪੰਜਵਾਂ ਹੁਣ ਦੇਖਦੇ ਹਾਂ ਇਹ 'ਚ ਕੀ ਆ ਭੌਤਿਕ ਅਤੇ ਰਸਾਇਣਿਕ ਗੁਣਾਂ ਦੇ ਆਧਾਰ 'ਤੇ ਪੰਜ ਨੰਬਰ ਦਾ ਠੀਕ ਆ ਇਹ 'ਚੋਂ ਇੱਕ ਕਰਨਾ ਹੁਣ ਦੇਖਦੇ ਹਾਂ ਸੋ ਇੱਕ ਵਾਰ ਦੇਖ ਲਈਏ ਕਮੈਂਟ ਕੀ ਆਇਆ ਥੈਂਕਸ ਡੀਅਰ ਥੈਂਕ ਯੂ ਕੀ ਕਹਾਂ ਯਾਰ ਥੈਂਕ ਯੂ ਕਿਊਟੀ ਪਾਏ ਚਲੋ ਹੁਣ ਦੇਖ ਲਓ ਆਪਾਂ ਕਰਦੇ ਹਾਂ ਪਹਿਲਾਂ ਪਾਰਟ ਬੀ ਸਟਾਰਟਡ ਚਲੋ ਪੰਜੋਂ ਅਤੇ ਪੰਜੋਂ ਕਰੀਏ ਚਲੋ ਸ਼ੁਰੂ ਕਰਦੇ ਹਾਂ ਸੋ ਦੋਸਤੋ ਪਹਿਲਾਂ ਆਪਾਂ ਕਰ ਲੈਂਦੇ ਹਾਂ ਇਹ ਪੰਜੋਂ ਸੋ ਸਟਾਰਟ ਕਰਦੇ ਹਾਂ ਸੋ ਪਹਿਲਾਂ ਆਪਾਂ ਸਾਰੇ ਪੜ੍ਹ ਲੈਂਦੇ ਹਾਂ ਫਿਰ ਸਾਰਿਆਂ ਦੇ ਆਂਸਰ ਇੱਕੋ ਵਾਰ 'ਚ ਹੀ ਦੇਖਦੇ ਹਾਂ ਕਿਉਂਕਿ ਵਾਰ ਵਾਰ ਤਾਂ ਆ ਨਹੀਂ ਹੋਣਾ ਠੀਕ ਆ ਅਤੇ ਹੁਣ ਪਹਿਲਾਂ ਦੇਖ ਲੈਂਦੇ ਹਾਂ ਪਿੱਤਲ ਅਤੇ ਤਾਂਬੇ ਦੀ ਬਰਤਨਾਂ ਨਾਲ ਇਹ ਵਾਲਾ ਕਰ ਰਹੇ ਹਾਂ ਫਸਟ ਪਿੱਤਲ ਅਤੇ ਤਾਂਬੇ ਦੇ ਬਰਤਨਾਂ ਵਿੱਚ ਦਹੀਂ ਅਤੇ ਖੱਟੀਆਂ ਵਿਸਤਾਂ ਕਿਉਂ ਨਹੀਂ ਰੱਖਣੀਆਂ ਚਾਹੀਦੀਆਂ ਠੀਕ ਹੈ ਦੂਸਰਾ ਹੈਗਾ ਕਸ਼ੀਦਤ ਪਾਣੀ ਕਿਉਂ ਬਿਜਲੀ ਚਾਲਕ ਨਹੀਂ ਜਦੋਂ ਕਿ ਮੀਂਹ ਦਾ ਪਾਣੀ ਹੁੰਦਾ ਹੈ ਸੋਡੀਅਮ ਨੂੰ ਕੈਰੋਸੀਨ ਵਿੱਚ ਡੁਬੋ ਕੇ ਕਿਉਂ ਰੱਖਿਆ ਜਾਂਦਾ ਹੈ ਅਸੀਂ ਅਗਰਬੱਤੀ ਦੀ ਗੰਧ ਦਾ ਪਤਾ ਕਿਵੇਂ ਕਰ ਸਕਦੇ ਹਾਂ ਦੋ ਚੁੰਬਕੀ ਖੇਤਰ ਰੇਖਾਵਾਂ ਇੱਕ ਦੂਜੇ ਨੂੰ ਕਿਉਂ ਨਹੀਂ ਕੱਢਦੀਆਂ ਲੈਟਸ ਕਰਿੰਗ ਇਹ ਪੰਜ ਠੀਕ ਆ ਠੀਕ ਆ ਜੀ ਠੀਕ ਆ ਜੀ ਠੀਕ ਆ ਚਲੋ ਕਰਦੇ ਹਾਂ ਅਤੇ ਦੋਸਤੋ ਹੁਣ ਆਪਾਂ ਦੇਖ ਰਹੇ ਹਾਂ ਕੀ ਕਹਿੰਦੇ ਆਪਾਂ ਤੇ ਉਹ ਕਰਨਾ ਸੀ ਪਿੱਤਲ ਤੁਹਾਨੂੰ ਦੂਸਰਾ ਲੈਸਨ 'ਤੇ ਮਿਲ ਜੂਗੀ ਪਿੱਤਲ ਵਾਲਾ ਕੰਮ ਠੀਕ ਆ ਪਿੱਤਲ ਵਾਲਾ ਕੰਮ ਸੋ ਪਿੱਤਲ ਵਾਲਾ ਕੰਮ ਦੇਖਦੇ ਹਾਂ ਦਹੀਂ ਅਤੇ ਖੱਟੀਆਂ ਵਸਤਾਂ ਵਿੱਚ ਤੇਜ਼ਾਬ ਹੁੰਦੇ ਹਨ ਠੀਕ ਆ ਤੇਜ਼ਾਬ ਹੁੰਦੇ ਆ ਜੋ ਪਿੱਤਲ ਅਤੇ ਤਾਂਬੇ ਦੇ ਬਰਤਨ ਨਾਲ ਕਿਰਿਆ ਕਰਕੇ ਹਾਈਡਰੋਜਨ ਗੈਸ ਔਰ ਹਾਨੀਕਾਰਕ ਪਦਾਰਥ ਪੈਦਾ ਕਰਦੇ ਹਨ ਜਿਸ ਨਾਲ ਭੋਜਨ ਖਰਾਬ ਹੋ ਜਾਂਦਾ ਅਤੇ ਉਸ ਤੋਂ ਤੁਹਾਨੂੰ ਕੀ ਯਾਦ ਕਰਨਾ ਕਿ ਦਹੀਂ ਖੱਟੀਆਂ ਵਗੈਰਾ ਚੀਜ਼ਾਂ 'ਚ ਤੇਜ਼ਾਬ ਹੁੰਦਾ ਠੀਕ ਆ ਉਹ ਜੇ ਆਪਾਂ ਤਾਂਬੇ ਵਗੈਰਾ ਦੀਆਂ ਚੀਜ਼ਾਂ 'ਚ ਪਾਵਾਂਗੇ ਹਾਈਡਰੋਜਨ ਗੈਸ ਨਾਲ ਉਹ ਕਿਰਿਆ ਕਰਕੇ ਕੀ ਕਹਿੰਦੇ ਆ ਹਾਨੀਕਾਰਕ ਪਦਾਰਥ ਬਣਾਉਂਦੇ ਨੇ ਜਿਸ ਨਾਲ ਭੋਜਨ ਪੂਜਨ ਖਰਾਬ ਹੋ ਜਾਂਦੇ ਆ ਬਸ ਅਤੇ ਹੁਣ ਨੈਕਸਟ ਦੇਖਦੇ ਹਾਂ ਸੋ ਦੋਸਤੋ ਸਾਨੂੰ ਦੂਸਰਾ ਵੀ ਮਿਲ ਗਿਆ ਵਾ ਦੂਸਰਾ ਸਾਨੂੰ ਮਿਲਿਆ ਵਾ ਇਹ ਸੈਕਿੰਡ ਲੈਸਨ ਦੇ ਸਹਿਮਤ ਕੁਸ਼ਚਨ ਜਾਂ ਤੁਸੀਂ ਦੇਖ ਸਕਦੇ ਹੋ PDF 'ਚ ਅਤੇ ਇਹਦਾ ਦੇਖ ਲਓ ਕਿਵੇਂ ਕਰਨਾ ਕਸ਼ੀਦਤ ਪਾਣੀ ਪਾਣੀ ਦਾ ਬਿਲਕੁਲ ਸ਼ੁੱਧ ਰੂਪ ਹੈ ਅਤੇ ਇਸ ਵਿੱਚ ਕੋਈ ਆਇਨ ਨਹੀਂ ਹੁੰਦੇ ਇਸ ਲਈ ਕਸ਼ੀਦਤ ਪਾਣੀ ਬਿਜਲੀ ਚਾਲਕ ਨਹੀਂ ਹੁੰਦਾ ਪਰ ਮੀਂਹ ਦੇ ਪਾਣੀ ਵਿੱਚ ਤੇਜ਼ਾਬ ਆਦਿ ਦੀਆਂ ਅਸ਼ੁੱਧੀਆਂ ਘੁਲੀਆਂ ਹੋਣ ਕਰਕੇ ਇਸ ਵਿੱਚ ਮੌਜੂਦ ਹੁੰਦੇ ਹਨ ਇਸ ਲਈ ਮੀਂਹ ਦਾ ਪਾਣੀ ਇਸ ਵਿੱਚ ਚਾਲਕ ਨਹੀਂ ਹੁੰਦਾ ਸੋ ਕਰਦੇ ਹੁਣ ਨੈਕਸਟ ਅਤੇ ਦੋਸਤੋ ਹੁਣ ਆਪਾਂ ਨੂੰ ਤੀਸਰਾ ਵੀ ਮਿਲ ਗਿਆ ਵਾ ਸੋ ਤੀਸਰਾ ਇਸ ਹਿਸਾਬ ਨਾਲ ਵਾ ਦੇਖ ਲਓ ਕੀ ਕਹਿੰਦੇ ਆ ਥਰਡ ਵਾਲਾ ਸੀ ਸੋਰੀ ਇਹ ਰਿਹਾ ਇਹ ਤੁਹਾਨੂੰ ਤੀਜੇ ਕੀ ਕਹਿੰਦੇ ਆ ਕਿਹੜਾ ਲੈਸਨ ਆ ਤੀਸਰਾ ਧਾਤਾਂ ਅਤੇ ਧਾਤਾਂ ਲੈਸਨ 'ਚ ਮਿਲ ਜੂਗਾ ਮਤਲਬ ਜਿਹੜਾ 13ਵਾਂ ਤੁਹਾਡੀ ਬੁੱਕ 'ਚ ਸੋ ਦੇਖ ਸਕਦੇ ਹੋ ਇਹ ਰਿਹਾ ਆਪਾਂ ਨੂੰ ਮਿਲ ਗਿਆ ਠੀਕ ਆ ਕੀ ਆ ਇਹਦਾ ਕਿਉਂਕਿ ਸੋਡੀਅਮ ਅਤੇ ਪੋਟਾਸ਼ੀਅਮ ਬਹੁਤ ਹੀ ਕਿਰਿਆਸ਼ੀਲ ਧਾਤਾਂ ਹੁੰਦੀਆਂ ਨੇ ਇਹ ਹਵਾ ਅਤੇ ਨਮੀ ਦੇ ਸੰਪਰਕ ਵਿੱਚ ਆ ਕੇ ਹਾਈਡਰੋਜਨ ਗੈਸ ਪੈਦਾ ਕਰਦੀਆਂ ਹਨ ਅਤੇ ਅੱਗ ਫੜ ਲੈਂਦੀਆਂ ਹਨ ਇਸ ਲਈ ਇਹ ਧਾਤਾਂ ਨੂੰ ਹਵਾ ਅਤੇ ਪਾਣੀ ਦੇ ਸੰਪਰਕ ਤੋਂ ਦੂਰ ਰੱਖਿਆ ਸੰਪਰਕ ਤੋਂ ਬਚਾਉਣ ਲਈ ਮਿੱਟੀ ਦੇ ਤੇਲ ਜਾਂ ਕੈਰੋਸੀਨ ਵਿੱਚ ਡੁਬੋ ਕੇ ਰੱਖਿਆ ਜਾਂਦਾ ਹੈ ਠੀਕ ਆ ਇਹ ਹੋ ਗਿਆ ਹੁਣ ਆਪਾਂ ਕਰਦੇ ਨੈਕਸਟ ਸੋ ਦੋਸਤੋ ਹੁਣ ਆਪਾਂ ਨੂੰ ਲੱਭ ਗਿਆ ਅਗਰਬੱਤੀ ਦੀ ਗੰਧ ਵਾਲਾ ਵੀ ਲੱਭ ਗਿਆ ਇਹ ਰਿਹਾ ਇਹ ਤੁਹਾਨੂੰ ਮਿਲ ਜੂਗਾ ਕਾਬੂ ਅਤੇ ਤਾਲਮੇਲ ਵਾਲੇ ਲੈਸਨ 'ਚ ਸੋ ਇਹ ਪੜ੍ਹਦੇ ਹਾਂ ਹੁਣ ਠੀਕ ਆ ਇਹ ਰਿਹਾ ਆਪਣਾ ਠੀਕ ਆ ਹੁਣ ਪੜ੍ਹਦੇ ਹਾਂ ਜਦੋਂ ਅਗਰਬੱਤੀ ਦੀ ਗੰਧ ਨੱਕ ਗ੍ਰਾਹੀ ਤੱਕ ਪਹੁੰਚਦੀ ਹੈ ਤਾਂ ਇਹ ਬਿਜਲਾਈ ਸੰਕੇਤਾਂ ਵਿੱਚ ਬਦਲ ਕੇ ਅਗਲੇ ਦਿਮਾਗ ਤੱਕ ਪਹੁੰਚ ਜਾਂਦੀ ਹੈ ਠੀਕ ਆ ਅਗਲਾ ਦਿਮਾਗ ਅਗਰਬੱਤੀ ਦੀ ਗੰਧ ਦੀ ਪਹਿਲਾਂ ਤੋਂ ਮੌਜੂਦ ਜਾਣਕਾਰੀ ਅਨੁਸਾਰ ਗੰਧ ਮਹਿਸੂਸ ਕਰ ਲੈਂਦਾ ਹੈ
ਇਹ ਇਹਦਾ ਆਨਸਰ ਆ। ਹੁਣ ਕਰਦੇ ਹਾਂ ਆਪਾਂ ਨੈਕਸਟ। ਸੋ ਲਾਸਟ ਜਿਹੜਾ ਆਪਣਾ ਰਹਿੰਦਾ ਸੀਗਾ ਕੀ ਕਹਿੰਦੇ ਆ ਇਹ ਵਾਲਾ, ਦੋ ਚੁੰਬਕੀ ਖੇਤਰ ਰੇਖਾਵਾਂ ਕਿਉਂ ਨਹੀਂ ਕੱਟਦੀਆਂ, ਇਹਦਾ ਆਨਸਰ ਦੇਖ ਲਓ। ਜੇਕਰ ਕੋਈ ਦੋ ਚੁੰਬਕੀ ਰੇਖਾਵਾਂ ਇੱਕ ਦੂਜੇ ਨੂੰ ਨਹੀਂ ਕੱਟਦੀਆਂ ਤਾਂ ਕਾਟ ਬਿੰਦੂ 'ਤੇ ਚੁੰਬਕੀ ਕੰਪਸ ਦੀ ਸੂਈ ਦੋ ਦਿਸ਼ਾਵਾਂ ਵੱਲ ਸੰਕੇਤ ਕਰੇਗੀ, ਜੋ ਸੰਭਵ ਨਹੀਂ ਹੈ। ਇਸ ਲਈ ਦੋ ਚੁੰਬਕੀ ਖੇਤਰ ਰੇਖਾਵਾਂ ਇੱਕ ਦੂਜੇ ਨੂੰ ਨਹੀਂ ਕੱਟਦੀਆਂ, ਠੀਕ ਆ। ਸੋ ਐਡੀਟਿੰਗ ਕਰ ਰਹੇ ਸੀਗੇ, ਸੋ ਦੇਖਦੇ ਹਾਂ। ਹਾਂਜੀ, ਪਾਰਟ ਬੀ ਮੁੱਕ ਗਿਆ। ਸੋ ਇਹ ਪਾਰਟ ਬੀ ਮੁੱਕ ਗਿਆ, ਹੁਣ ਆਪਾਂ ਕਰਨਾ ਪਾਰਟ ਸੀ। ਸੋ ਪਾਰਟ ਸੀ ਆਪਾਂ ਕਰਦੇ ਹਾਂ ਸ਼ੁਰੂ, ਅਤੇ ਚਾਰ ਕੁਸ਼ਚਨਸ ਕਰਨੇ ਨੇ, ਤਿੰਨ ਤਾਂ ਆਪਾਂ ਨੂੰ ਲੱਭ ਗਏ ਆ, ਸੋ ਚੌਥਾ ਵੀ ਲੱਭ ਗਿਆ, ਫਿਰ ਆਪਾਂ ਤੁਹਾਨੂੰ ਸਾਰੇ ਦਿਖਾਉਂਦੇ ਹਾਂ। ਸੋ ਫਸਟ ਲੱਭ ਗਿਆ ਆਇਓਡੀਨ, ਸਾਡੇ ਗਲੇ ਵਿੱਚ ਮੌਜੂਦ ਥਾਇਰਾਇਡ ਗ੍ਰੰਥੀ ਨੂੰ ਥਾਇਰੈਕਸੀਨ ਹਾਰਮੋਨ ਪੈਦਾ ਕਰਨ ਵਿੱਚ ਮੌਜੂਦ ਕਰਦੀ ਹੈ। ਇਹ ਹਾਰਮੋਨ ਕਾਰਬੋ ਡਾਈਆਕਸਾਈਡ, ਚਰਬੀ ਅਤੇ ਪ੍ਰੋਟੀਨ ਢਾਹ ਅਨੁਸਾਰ ਕਿਰਿਆ ਦੀ ਨਿਰੰਤਰ ਕਰਦਾ ਹੈ। ਆਇਓਡੀਨ ਦੀ ਕਮੀ ਨਾਲ ਗਿੱਲੜ ਦਾ ਆਰਾਮ ਦਾ ਵੀ ਯੋਗ ਹੋ ਜਾਂਦਾ ਹੈ, ਜਿਸ ਨਾਲ ਗਰਦਨ ਫੁੱਲ ਜਾਂਦੀ ਹੈ, ਜਿਸ ਲਈ ਭੋਜਨ ਦੀ ਆਇਓਡੀਨ ਦੀ ਲੂਣ ਹੋਣਾ ਬਹੁਤ ਜ਼ਰੂਰੀ ਹੈ ਭੋਜਨ 'ਚ, ਠੀਕ ਆ। ਸੋ ਹੁਣ ਕਰਦੇ ਹਾਂ ਨੈਕਸਟ ਆਪਣਾ। ਸੋ ਇਹਦਾ ਆਨਸਰ ਦੇਖ ਲਓ ਸੈਕਿੰਡ ਦਾ, ਕਿਸੇ ਚਾਲਕ ਦਾ ਪ੍ਰਤੀਲੋਕ, ਚਾਲਕ ਦੀ ਲੰਬਾਈ, ਪ੍ਰਖੇਤਰ ਦੀ ਕਾਟ, ਖੇਤਰਫਲ, ਤਾਪਮਾਨ ਅਤੇ ਚਾਲਕ ਦੇ ਪਦਾਰਥ ਦੀ ਪ੍ਰਕਿਰਤੀ 'ਤੇ ਨਿਰਭਰ ਕਰਦਾ ਹੈ। ਪ੍ਰਤੀਰੋਧ ਚਾਲਕ ਦੀ ਲੰਬਾਈ ਦੇ ਸਿੱਧਾ ਅਨੁਪਾਤੀ ਹੁੰਦਾ ਹੈ, ਪ੍ਰਤੀਰੋਧ ਚਾਲਕ ਦੇ ਪ੍ਰਖੇਤਰ ਦੀ ਕਾਟ ਦੇ ਖੇਤਰਫਲ ਉਲਟ ਅਨੁਪਾਤੀ ਹੁੰਦਾ ਹੈ। ਸੋ ਇਹ ਵੀ ਆਪਣਾ ਖਤਮ ਹੁੰਦਾ, ਹੁਣ ਕਰਦੇ ਨੈਕਸਟ। ਤਾਂ ਦੋਸਤੋ ਆਪਾਂ ਇਹ ਵੀ ਲੱਭ ਗਿਆ ਸੀ ਚੁੰਬਕੀ ਖੇਤਰ ਗਿਣਵਾਂ ਦੇ ਗੁਣ ਦੱਸਣੇ ਆ। ਸੋ ਪਹਿਲੇ ਪੁਆਇੰਟ 'ਚ ਤੁਹਾਨੂੰ ਲਿਖਣਾ ਕੀ ਆ, ਚੁੰਬਕੀ ਦੇ ਬਾਹਰ ਵਾਲੇ ਖੇਤਰ, ਮਤਲਬ ਬਾਹਰੋਂ ਕੀ ਕਹਿੰਦੇ, ਇੱਕ ਵਾਰ ਤੁਹਾਨੂੰ ਸਾਰਾ ਪੜ੍ਹ ਕੇ ਫਿਰ ਮੈਂ ਸੌਖੇ ਤਰੀਕੇ ਨਾਲ ਦੱਸਦਾ। ਚੁੰਬਕੀ ਖੇਤਰ ਦੇ ਬਾਹਰ ਚੁੰਬਕੀ ਖੇਤਰ ਦੀਆਂ ਦਿਸ਼ਾ ਉੱਤਰੀ ਧਰੁਵ ਤੋਂ ਦੱਖਣੀ ਧਰੁਵ ਵੱਲ ਹੁੰਦੀਆਂ ਹਨ। ਚੁੰਬਕੀ ਦੇ ਅੰਦਰ ਠੀਕ ਖੇਤਰ ਦੀ ਦਿਸ਼ਾ ਦੱਖਣੀ ਧਰੁਵ ਤੋਂ ਉੱਤਰੀ ਧਰੁਵ ਤੱਕ ਹੁੰਦੀ ਹੈ, ਠੀਕ ਆ। ਫਿਰ ਉਸ ਤੋਂ ਬਾਅਦ ਹੈਗਾ ਚੁੰਬਕੀ ਖੇਤਰ ਦੀਆਂ ਘਣਤਾ, ਚੁੰਬਕੀ ਖੇਤਰ ਦੀ ਪ੍ਰਬਲਤਾ ਦੱਸਦੀ ਹੈ, ਚੁੰਬਕੀ ਖੇਤਰ ਰੇਖਾਵਾਂ ਇੱਕ ਦੂਜੇ ਨੂੰ ਨਹੀਂ ਕੱਟਦੀਆਂ। ਹੁਣ ਤੁਹਾਨੂੰ ਸੋ ਦੋਸਤੋ ਹੁਣ ਮੈਂ ਤੁਹਾਨੂੰ ਸਿੰਪਲ ਤਰੀਕੇ ਨਾਲ ਦੱਸਦਾ, ਦੇਖ ਲਓ। ਚੁੰਬਕ ਦੇ ਬਾਹਰ ਚੁੰਬਕੀ ਖੇਤਰ ਦੀਆਂ ਰੇਖਾਵਾਂ ਉੱਤਰ ਤੋਂ ਦੱਖਣੀ ਧਰੁਵ ਹੁੰਦੀਆਂ, ਫਿਰ ਦੂਸਰੇ 'ਤੇ ਲਿਖਣਾ ਤੁਹਾਨੂੰ ਅੰਦਰ, ਠੀਕ ਆ। ਉਹ 'ਚ ਓਪੋਜ਼ਿਟ ਲਿਖ ਦੇਣਾ, ਚੁੰਬਕੀ ਖੇਤਰ ਦੇ ਅੰਦਰ ਦੀਆਂ ਰੇਖਾਵਾਂ ਦੀ ਦਿਸ਼ਾ ਦੱਖਣੀ ਤੋਂ ਉੱਤਰੀ ਧਰੁਵ ਵੱਲ ਹੁੰਦੀਆਂ, ਠੀਕ ਆ। ਫਿਰ ਉਸ ਤੋਂ ਬਾਅਦ ਹੈਗਾ ਚੁੰਬਕ ਦੇ ਖੇਤਰ ਦੀ ਘਣਤਾ ਪ੍ਰਬਲਤਾ ਦੱਸਦੀ ਹੈ, ਠੀਕ ਆ। ਫਿਰ ਚੁੰਬਕ ਦੀ ਖੇਤਰ ਨਹੀਂ ਘਟਦੀਆਂ ਜਿਵੇਂ, ਠੀਕ ਆ। ਸੋ ਹੁਣ ਦੇਖ ਲਓ ਫਲੇਮਿੰਗ ਦਾ ਖੱਬਾ ਹੱਥ ਦਾ ਨਿਯਮ ਲਿਖਣਾ। ਫਲੇਮਿੰਗ ਦੇ ਖੱਬਾ ਹੱਥ ਦਾ ਨਿਯਮ, ਆਪਣੇ ਖੱਬੇ ਹੱਥ ਦੀ ਪਹਿਲੀ ਉਂਗਲ ਅੰਗੂਠੇ ਅਤੇ ਵਿਚਕਾਰਲੀ ਉਂਗਲ ਨੂੰ ਵੀ ਇਸ ਪ੍ਰਕਾਰ ਫੈਲਾਓ ਕਿ ਤਿੰਨੋਂ ਉਂਗਲ ਇੱਕ ਦੂਜੇ ਦੇ ਲੰਬ ਰੂਪ ਹੋਣ, ਠੀਕ ਆ। ਜੇਕਰ ਪਹਿਲੀ ਉਂਗਲੀ ਚੁੰਬਕ ਦੇ ਖੇਤਰ ਦੀ ਦਿਸ਼ਾ, ਵਿਚਕਾਰਲੀ ਉਂਗਲ ਦੀ ਚਾਲਕ ਬਿਜਲੀ ਧਾਰਾ ਦਿਸ਼ਾ ਵੱਲ ਸੰਕੇਤ ਕਰਦੀ ਹੈ, ਤਾਂ ਅੰਗੂਠਾ ਚਾਲਕ ਦੀ ਗਤੀ ਜਾਂ ਚਾਲਕ ਦੇ ਉੱਤੇ ਲੱਗ ਰਹੇ ਬਲ ਦੀ ਦਿਸ਼ਾ ਵੱਲ ਸੰਕੇਤ ਕਰੇਗਾ। ਹਾਏ ਯਾਰ, ਮਸਾਂ ਹੀ ਕੰਪਲੀਟ ਹੋਇਆ, ਹੁਣ ਆ ਗਏ ਆਪਾਂ ਪਾਰਟ ਡੀ, ਜਿਹੜਾ ਇੱਕ ਹੈਗਾ ਪੰਜ ਨੰਬਰ ਦਾ। ਸੋ ਦੇਖ ਲੈਂਦੇ ਹਾਂ ਹੁਣ ਕੀ ਇਹਦਾ ਸਿਸਟਮ ਆ, ਪੰਜ ਨੰਬਰ ਦਾ ਕਿਵੇਂ ਮਿਲਨੇ ਆ। ਸੋ ਭੌਤਿਕ ਅਤੇ ਰਸਾਇਣਿਕ ਗੁਣਾਂ ਦੇ ਆਧਾਰ 'ਤੇ ਵਿੱਚ ਧਾਤਾਂ ਅਤੇ ਧਾਤਾਂ ਦਾ ਅੰਤਰ ਦੱਸਣਾ ਵਾ, ਠੀਕ ਆ। ਜਾਂ ਫਿਰ ਕਾਰਨ ਦੱਸੋ, ਪਲਾਟੀਨਮ ਗੋਲਡ ਅਤੇ ਸਿਲਵਰ ਗਹਿਣੇ ਬਣਾਉਣ ਲਈ ਕਿਉਂ ਵਰਤੇ ਜਾਂਦੇ ਹਨ। ਤੁਹਾਨੂੰ ਦੇਖ ਲਓ, ਪਹਿਲੇ 'ਚ ਤੁਹਾਨੂੰ ਦੱਸਣਾ ਧਾਤਾਂ ਅਤੇ ਧਾਤਾਂ ਦਾ ਅੰਤਰ, ਠੀਕ ਆ, ਬਹੁਤ ਸੌਖਾ। ਅਤੇ ਦੂਸਰੇ 'ਚ ਤੁਹਾਨੂੰ ਦੋ ਕਰਨੇ ਆ, ਪਲੈਟੀਨਮ ਗੋਲਡ ਅਤੇ ਇਹ ਜਿਹੜੇ ਹੈਗੇ ਆ, ਇਹ ਤੁਹਾਨੂੰ ਦੋਨੋਂ ਕਰਨੇ ਪੈਣਗੇ, ਅਤੇ ਇਹ ਇਕੱਲਾ ਹੀ ਕਰਨਾ ਪੈਣਾ ਵਾ ਧਾਤਾਂ ਵਾਲਾ। ਸੋ ਦੇਖ ਸਕਦੇ ਹੋ, ਫਿਰ ਉਸ ਤੋਂ ਬਾਅਦ ਇੱਕ ਹੋਰ ਆਪਸ਼ਨ ਦਿੱਤੀ ਗਈ ਆ ਸਾਨੂੰ, ਮਤਲਬ 10 ਨੰਬਰਾਂ ਦਾ ਆਊਗਾ, ਤੁਹਾਨੂੰ ਦੋ ਆਉਣਗੇ 5-5 ਨੰਬਰਾਂ ਦੇ। ਸੋ ਪਹਿਲਾਂ ਤਾਂ ਆਪਾਂ ਦੇਖ ਲੈਂਦੇ ਹਾਂ, ਹੁਣ ਉਹ ਦੇਖ ਲਓ ਦੂਸਰਾ, ਓਹਮ ਦੇ ਨਿਯਮ ਦੀ ਪਰਿਭਾਸ਼ਾ ਦਿਓ ਅਤੇ ਵਿਆਖਿਆ ਕਰੋ, ਅਤੇ ਫਿਰ ਹੈਗਾ ਲੜੀ ਵਿੱਚ ਜੋੜਨ। ਸੋ ਦੋਸਤੋ ਆਪਾਂ ਕੀ ਕਰਾਂਗੇ, ਆਪਾਂ ਇਹ ਦੋ ਕਰਾਂਗੇ, ਬਾਕੀ ਤੁਸੀਂ ਆਪ ਕਰ ਲਿਓ, ਜਿਹੜਾ ਇੱਕ ਇੱਕ ਆ ਇਹੀ ਦੋ ਕਰਾਂਗੇ। ਸੋ ਪਹਿਲਾਂ ਆਪਾਂ ਕਰਾਂਗੇ ਇਹ ਵਾਲਾ, ਭੌਤਿਕ ਅਤੇ ਰਸਾਇਣਿਕ ਗੁਣਾਂ ਦੇ ਆਧਾਰ 'ਤੇ ਧਾਤਾਂ ਅਤੇ ਧਾਤਾਂ ਵਿੱਚ ਅੰਤਰ ਦੱਸੋ। ਸੋ ਹੁਣ ਆਪਾਂ ਧਾਤਾਂ ਅਤੇ ਧਾਤਾਂ 'ਚ ਅੰਤਰ ਦੱਸਦੇ ਹਾਂ। ਹੁਣ ਤੁਸੀਂ ਦੇਖ ਸਕਦੇ ਹੋ ਇਹ ਆਕਸੀਜਨ, ਸੋਰੀ ਆਪਾਂ ਅੰਤਰ ਦੱਸ ਰਹੇ ਹਾਂ ਧਾਤਾਂ ਦੇ, ਦੇਖ ਲਓ ਰਸਾਇਣਿਕ ਗੁਣਾਂ ਵਾਲਾ। ਇਹ ਆਕਸੀਜਨ ਨਾਲ ਕਿਰਿਆ ਕਰਕੇ ਆਇਨੀ ਅਤੇ ਖਾਰੇ ਆਕਸਾਈਡ ਬਣਾਉਂਦੀਆਂ ਹਨ। ਇਹ ਆਕਸੀਜਨ ਨਾਲ ਕਰਕੇ ਸਹਿਯੋਜਕ ਸੰਯੋਜਕ ਅਤੇ ਖਾਰੀ ਜਾਂ ਤੇਜ਼ਾਬੀ ਅਤੇ ਖਾਰੀ ਆਕਸਾਈਡ ਬਣਾਉਂਦੀਆਂ ਹਨ। ਇਲੈਕਟ੍ਰੋਨ ਦੇ ਧਨ ਚਾਰਜ ਆਇਨ ਬਣਾ ਸਕਦੀਆਂ ਹਨ, ਇਲੈਕਟ੍ਰੋਨ ਲੈ ਕੇ ਚਾਰਜਿਤ ਆਇਨ ਬਣਾ ਸਕਦੀਆਂ ਹਨ। ਧਾਤਾਂ ਲਘੂ ਕਾਰਕ ਹੁੰਦੀਆਂ ਹਨ, ਧਾਤਾਂ ਆਕਸੀ ਕਾਰਕ ਹੁੰਦੀਆਂ ਹਨ। ਇਹਦੇ ਅੰਦਰ ਭੌਤਿਕ ਗੁਣਾਂ ਦੇ ਆਧਾਰ 'ਤੇ
ठीक है दसना। सो हुण मैं तुहानू दस रहा वा कि भौतिक ते मरकरी नू छड के बाकी सारियां धातां ठोस हुंदियां हन। धातां ठोस द्रव ते गैस रूप विच मिलदियां हन। धातां दी धातवी चमक हुंदी है, चमक नहीं हुंदी। धातां बिजली अते ताप दियां च सुचालक हुंदियां हन ते बिजली अते ताप दियां सुचालक हुंदियां हन। ਧਾਤਾਂ ਅਤੇ ਧਾਤਾਂ ਕੁਟੀਨ ਸ਼ੋਲ ਯੁਗ ਕਟੀਨ ਖਿੱਚਣ ਯੋਗ ਹੁੰਦੀਆਂ ਅਤੇ ਧਾਤਾਂ ਕੁਟੀਨ ਯੋਗ ਅਤੇ ਖਿੱਚਣ ਯੋਗ ਨਹੀਂ ਹੁੰਦੀਆਂ। ਸੋ ਨੈਕਸਟ ਕਰਦੇ ਹੁਣ। ਸੋ ਸਾਨੂੰ ਦੋਸਤੋ ਉਹ ਮਿਲੇ ਨਹੀਂ ਕਿਹੜਾ ਸੀਗਾ ਓਮ ਦੇ ਵਾਲਾ। ਸੋ ਆਪਾਂ ਉਹਦੇ ਜਾਣ ਆਪਸ਼ਨ ਲੱਭ ਲਏ ਹਾਂ। ਸਮਾਂਤਰ ਜੋੜਨ ਨਾਲ ਸਰਕਿਟ ਦਾ ਕੁੱਲ ਪ੍ਰਤੀਰੋਧ ਘੱਟ ਜਾਂਦਾ ਹੈ। ਸਮਾਂਤਰ ਸਰਕਿਟ ਨਾਲ ਸਾਰੇ ਯੰਤਰ ਇੱਕੋ ਜਿਹੇ ਵੋਲਟੇਜ ਹੋ ਜਾਂਦੇ। ਸਮਾਂਤਰ ਸਰਕਿਟ ਇੱਕ ਯੰਤਰ ਖਰਾਬ ਹੋਣ 'ਤੇ ਬਾਕੀ ਸਾਰਿਆਂ ਨੂੰ ਕੋਈ ਪ੍ਰਭਾਵ ਨਹੀਂ ਪੈਂਦਾ। ਪਰ ਲੜੀ ਜੋੜੇ ਯੰਤਰਾਂ ਵਿੱਚ ਇੱਕ ਵੀ ਯੰਤਰ ਖਰਾਬ ਹੋਣ 'ਤੇ ਸਭ ਬੰਦ ਹੋ ਜਾਂਦੇ ਹਨ। ਠੀਕ ਆ, ਅਤੇ ਹੁਣ ਕਰਦੇ ਹਾਂ ਸੈਕਿੰਡ। ਸੈਕਿੰਡ ਦੇਖ ਲਓ ਕਿਸ ਕਿਉਂਕਿ ਮਿਸ਼ਰਤ ਧਾਤਾਂ ਦੀ ਪ੍ਰਤੀਰੋਧਕਤਾ ਅਤੇ ਪਿਘਲਾਉਣ ਦੇ ਦਰਜੇ ਧਾਤਾਂ ਨਾਲੋਂ ਕਾਫ਼ੀ ਵੱਧ ਹੁੰਦੇ ਹਨ। ਇਸ ਲਈ ਮਿਸ਼ਰਤ ਧਾਤਾਂ ਅਤੇ ਫਲੈਮੈਂਟ ਵੱਧ ਤਾਪ ਪੈਦਾ ਕਰਦੇ ਹਨ ਜਿਸ ਨਾਲ ਉਹ ਗਰਮ ਹੋ ਕੇ ਪਿਘਲਦੇ ਨਹੀਂ। ਠੀਕ ਆ, ਇਹ ਆਂਸਰ ਸੀ ਇਹਦਾ। ਅਤੇ ਦੋਸਤੋ ਤੁਸੀਂ ਸਾਡੇ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਰ ਲਿਓ। ਇਹੋ ਜਿਹੀ ਵੀਡੀਓ 'ਤੇ ਸਿੰਪਲ ਤਰੀਕੇ ਨਾਲ ਤੁਹਾਨੂੰ ਦੱਸ ਦਿਆ ਕਰਾਂਗੇ। ਸੋ ਜਿਹੜਾ ਅਗਲਾ ਪੇਪਰ ਹੋਊਗਾ ਛੇਤੀ ਕਮੈਂਟ ਕਰ ਦਿਓ ਅਤੇ ਇੰਸਟਾਗ੍ਰਾਮ 'ਤੇ ਮੈਸੇਜ ਕਰ ਦਿਓ ਜਿਹਨੇ PDF ਚਾਹੀਦੀ ਹੈ। ਦਿਲਜੋਤ ਪਰਮਾਰ ID ਆ। ਅਤੇ ਸਤਿ ਸ਼੍ਰੀ ਅਕਾਲ ਦੋਸਤੋ, ਚਲੋ ਚੰਗਾ, ਬਾਏ।